ஹலோ மேலா சௌத்ரி, இந்த நிச்சயரகா சின்ன கல்லூரி நிச்சயம்டா ஜாக்டகா ஜின்னா சே தூசி பிரம் கே பேட்டே நீ பந்தே அப்படி கச்சே பியோ நீ பந்தே பக்கே பியோ நீ சோச நீ ஆந்தி ਤੇ ਇਸ ਕਰਕੇ ਦੁਨੀਆਂ 'ਚ ਪਹਿਲਾ ਜਿਹੜਾ ਸਤਿਗੁਰੂ ਆਇਆ ਸੀ ਉਹ ਜੀਜੇ ਸੀਗਾ। ਕ੍ਰਾਈਸਟ ਨੂੰ ਸਤਿਗੁਰੂ ਕਹੀਦਾ ਹੈਗਾ ਅਤੇ ਉਹਦਾ ਜਿਹੜਾ ਸੀਗਾ ਉਹ ਇੱਦਾਂ ਪਹਿਲਾਂ ਕੱਚੇ ਪਿਓ ਦਾ ਪੜ੍ਹੇ ਫਿਰ ਪੱਕੇ ਦੇ ਬਣੇ ਸੀ। ਉਹ ਜਿਹੜੇ ਸੀਗੇ ਉਹਨਾਂ ਦੇ ਪਾਦਰੀ ਸੀਗੇ ਜਾਂ ਉਹਨਾਂ ਦੇ ਰੱਬ ਆਈ ਜਿਹੜੇ ਟੈਂਪਰੇਰੀ ਸੀਗੇ ਉਹ ਲੋਕਾਂ ਨੂੰ ਜਿਸਮ ਦਾ ਜੀਵ ਬਣਾਈ ਜਾਂਦੇ ਸੀਗੇ। ਜਿਸ ਜੀਵ ਹੈਗਾ ਸਪਿਰਚੁਅਲ ਸੈਲਫ, ਦਿਲ ਦਾ ਹੁੰਦਾ ਹੈਗਾ, ਜਿਸਮ ਦਾ ਨਹੀਂ ਹੁੰਦਾ। ਜਦੋਂ ਜਿਸਮ ਦੇ ਬਣ ਜਾਂਦੇ ਨੇ ਜੀਵ, ਉਹਨਾਂ ਦਾ ਕੋਵਨੈਂਟ ਜਾਂ ਉਹਨਾਂ ਦਾ ਤੌਲਕ ਇਬਰਾਹਿਮ ਨਾਲ ਟੁੱਟ ਜਾਂਦਾ ਹੈਗਾ। ਕੋਈ ਇਬਰਾਹਿਮ ਜੀਵ ਨਹੀਂ ਸੀਗਾ, ਨਹੀਂ ਤਾਂ ਇਸਮਾਇਲ ਦੇ ਮੁੰਡੇ ਵੀ ਜੀਵ ਹੋਣੇ ਸੀਗੇ। ਜੀਵ ਸਪਿਰਚੁਅਲ ਸੈਲਫ ਹੈਗਾ, ਫਿਜੀਕਲ ਸੈਲਫ ਨਹੀਂ ਹੈਗਾ। ਜਿੱਦਾਂ ਸਿੱਖ ਹੈਗਾ ਨਾਦੀ ਰੂਪ ਹੈਗਾ, ਬਿੰਦੀ ਰੂਪ ਨਹੀਂ ਹੈਗਾ। 1947 'ਚ ਇੱਕ ਵੀ ਨਹੀਂ ਸਿੱਖ ਮਰਿਆ ਜਾਂ 1984 'ਚ ਇੱਕ ਵੀ ਨਹੀਂ ਸਿੱਖ ਮਰਿਆ। ਜੱਟ ਮਰੇ, ਕੋਈ ਖੱਤਰੀ ਮਰਿਆ, ਕੋਈ ਅਰੋੜਾ ਮਰਿਆ, ਇੱਦਾਂ ਜਾਪਾਂ ਦੇ ਰੂਪ ਮਰੇ ਨੇ। ਇਸ ਟਾਈਮ ਯੂਐਨ 'ਚ ਵੀ ਜਿਹੜਾ ਹੋਲੋਕਾਸਟ ਹੋਏ ਨੇ, ਇੱਕ ਵੀ ਨਹੀਂ ਜੀਵ ਮਰਿਆ। ਕੋਈ ਜੁਡਾ ਟ੍ਰਾਈਬ ਦੇ ਮਰੇ ਨੇ, ਬੈਂਜਾਮਿਨ ਟ੍ਰਾਈਬ ਦੇ ਮਰੇ ਨੇ, ਲੀਵਾਈ ਟ੍ਰਾਈਬ ਦੇ ਮਰੇ ਨੇ। ਟ੍ਰਾਈਬਲ ਪੀਪਲ ਬੋਰਨ, ਟ੍ਰਾਈਬਲ ਪੀਪਲ ਡਾਈ, and tribal people will live on after the atomic war. That is why 144,000 jede mention kiti na oh sare tribal hai gane te ethe nu karya barabar mahalla pajwa te aa rona ki pehla apne kacche peo da bano inne dukhi jitti Ibrahim de naam si ਫਿਰ ਉਹਨਾਂ ਸੁਰਤੀ ਸੀਗੀ ਉਹਨਾਂ ਨੂੰ ਉਹ, ਫਿਰ ਉਹਨਾਂ ਨੇ ਆ ਨੈਰੋ ਗੇਟ ਜਿਹੜਾ ਹੈਗਾ ਸੋਲੀਟਰੀ ਲਈ ਇਹਨੂੰ ਲੱਭਿਆ। ਇਹਦੇ ਅੰਦਰ ਜਾਣ ਲਈ ਆਪਣਾ ਜਿਹੜਾ ਬੀਜ ਹੁੰਦਾ ਤੁਖਮ ਸੀਡ, ਉਹਨੂੰ ਪੌਦਾ ਬਣਾਉਣਾ ਪੈਂਦਾ ਹੈਗਾ। ਪੌਦੇ ਨੇ ਫਲ ਦੇਣਾ, ਬੀਜ ਨੇ ਨਹੀਂ ਫਲ ਦੇਣਾ। ਅਤੇ ਇੱਥੇ ਉਹਨੂੰ ਫਿਰ ਚੇਂਜ ਕੀਤਾ ਜਾਂਦਾ ਪੌਦਾ ਇੰਪਲੀਸਿਟ, ਅਤੇ ਇਹ ਰਾਮ ਰਾਜੇ ਹੈਗਾ। ਰਾਮ ਰਾਜੇ 'ਚ ਜਾਤ ਜਿਹੜੀ ਹੈਗੀ ਸਹਿ ਜਾਤ ਸਹਿ ਪਾਤ, ਜਿਉਂ ਜਿਹਾ ਕਰਮ ਕਮਾਉਂਦੇ ਰੂਹਾਨੀ ਜਾਤ ਜਿਹੜੀ ਹੈਗੀ ਕਰਮਾਂ ਨਾਲ ਹੈਗੀ, ਅਤੇ ਦੁਨਿਆਵੀ ਜਾਤ ਜਿਹੜੀ ਹੈਗੀ ਉਹ ਜਨਮ ਨਾਲ ਹੈਗੀ। ਅਤੇ ਉਹ ਸਤਿਗੁਰੂ ਅਰਜਨ ਦੇਵ ਜੀ ਦੇ ਸਲੋਕ ਹੈਗੇ। ਸਤਿਗੁਰੂ ਅਰਜਨ ਦੇਵ ਜੀ ਚਿੱਤ ਬਿਰਤੀ ਦੇ ਸਿੱਖ ਸਨ, ਯਾਨੀ ਕਿ ਉਹ ਪਹੁੰਚੇ ਹੋਏ ਸੀਗੇ। ਅਤੇ ਉਹਨਾਂ ਦਾ ਜਿਹੜਾ ਦਰਜਾ ਹੈਗਾ ਉਹ ਤੁਸੀਂ ਟ੍ਰਿਨਿਟੀ ਦੇ ਦੇਖ ਲਓਗੇ। ਟ੍ਰਿਨਿਟੀ ਹੈਗੀ ਇੱਥੇ, ਅੱਜ ਜਾਤਾਂ ਦੇ ਲੋਕ ਹੈ, ਕੋਈ ਚੂੜਾ ਕੋਈ ਚਮਾਰ, ਕੋਈ ਜੱਟ ਕੋਈ ਤਰਖਾਨ, ਕੋਈ ਲੋਹਾਰ ਖੱਤਰੀ ਕੋਈ, ਇਹ ਸਤਿਗੁਰੂ ਅੰਗਦ ਦੇਵ ਜੀ ਦੇ ਕੋਲ ਹੈ। ਉਹਨਾਂ ਨੇ ਉਹਨਾਂ ਦੀ ਹੋਮੇ ਜਲਾਈ, ਕੁਸ਼ਤੀਆਂ ਕਰਾਈਆਂ, ਪਰ ਉਹਨਾਂ 'ਚ ਗੁੱਸਾ ਨਹੀਂ ਆਉਣ ਦਿੱਤਾ। ਹੋਮੇ ਜਲਾਈ ਇਹਨਾਂ ਦੀ, ਫਿਰ ਸੁਰਤੀ ਵਾਲੇ ਜਦੋਂ ਬਣ ਗਿਆ ਸੁਰਤੀ ਵਾਲੇ ਏਕ ਪਿਧਾਮ ਬਾਰੇ ਕੁਛ ਕਹੇ, ਉਹਨਾਂ ਸਤਿਗੁਰੂ ਅਮਰ ਦੇਵ ਜੀ ਜੱਟ ਪੜਾਇਆ। ਜਦੋਂ ਸੁਰਜੀ ਆ ਜਾਏ ਅੱਗੇ ਚਸਰ ਚਲਾਕ ਹੁੰਦਾ, ਉਹਦੇ ਪੈਸੇ ਨੂੰ ਦੌੜਦਾ ਵੀ ਪੈਸਾ ਕਮਾ ਲਵਾਂ, ਅਤੇ ਦੂਏ ਜਿਹੜੇ ਗੁਰਮੁਖ ਹੈਗੇ ਉਹ ਫਿਰ ਗੁਰਮੁਖ ਬਣ ਕੇ ਇਹਦਾ ਨਾਮ ਲੁੱਟਦੇ ਨੇ, ਪਾਰ ਬ੍ਰਹਮ ਦਾ ਨਾਮ ਲੁੱਟਦੇ ਨੇ। ਇਹ ਪਾਰ ਬ੍ਰਹਮ ਦੀ ਮਾਇਆ ਮਗਰ ਜਾਂਦੇ ਨੇ, ਮਨਮੁਖ ਦੁਨਿਆਵੀ ਮਾਇਆ ਮਗਰ, ਜਿਹਦਾ ਪ੍ਰਿਥੀ ਚੰਦ ਸੀਗਾ। ਅਤੇ ਫਿਰ ਸਤਿਗੁਰੂ ਅਮਰਦੇਵ ਜੀ ਨੇ ਦੁੱਧਾ ਭੰਨੇ, ਸਤਿਗੁਰੂ ਰਾਮਦਾਸ ਜੀ ਨੇ ਜਿਹੜਾ ਮੋਹ ਸੀ ਦੁਨੀਆਂ ਦਾ ਉਹ ਫੜਿਆ, ਅਤੇ ਆ ਫਿਰ ਚੌਥੀ ਚਿੱਤ ਬੁਰਤੀ 'ਚ ਸਤਿਗੁਰੂ ਅਰਜਨ ਦੇਵ ਜੀ ਹੈਗੇ ਨੇ। ਇਹਨਾਂ ਦੇ ਸਲੋਕਾਂ 'ਚ ਕਰੇਗਾ, ਇਹ ਸਾਧੂਆਂ ਦੀ ਬਿਰਤੀ ਸੀਗੀ, ਇਹ ਯਾਨੀ ਮੈਚਾਲੇਡਿਕ ਸਾਧੂ ਹੈਗਾ, ਇਹ ਬਾਈਬਲ 'ਚ ਆਉਂਦਾ, ਉਹਦੀ
ਕੰਪਨੀ ਕਰ ਰਹੇ ਨੇ। ਇਹ ਹੈਗਾ ਹਉਮੈ ਮਨ ਬੁੱਧੀ ਅਤੇ ਚਿੱਤ ਬਿਰਤੀ, ਇਹ ਟ੍ਰਿਨਿਟੀ ਹੈ ਜੀ। ਇਹ ਟ੍ਰਿਨਿਟੀ ਜਿਹੜੀ ਇਹਨਾਂ ਨੂੰ ਨਹੀਂ ਆਉਂਦੀ, ਆਕਸਫੋਰਡ ਦੀ ਯੂਨੀਵਰਸਿਟੀ ਦੇ ਪ੍ਰੋਫੈਸਰ ਵਗੈਰਾ ਨੂੰ, ਇਹਨਾਂ ਨੂੰ ਕੱਖ ਨਹੀਂ ਆਉਂਦਾ। ਬਿਲਾਵਰ ਮਹੱਲਾ ਪੰਜਵਾਂ, ਸੰਤਨ ਕੇ ਸੁਣੀਏ ਪ੍ਰਭ ਕੀ ਬਾਤ, ਸੰਤਨ ਕੇ ਘਰ ਜਾਓ ਨਾ, ਸੰਤਾਂ ਦੇ ਘਰ ਜਾਂ ਉਹਨਾਂ ਦੀ ਕੁਟੀਆ ਚ ਜਾਓ, ਉੱਥੇ ਉਹਦੀ ਸੰਗਤ ਕਰੋ, ਤਾਂ ਤੁਸੀਂ ਕੀ ਸੁਣਦੇ ਆ, ਪ੍ਰਭ ਕੀ ਬਾਤ, ਪਾਰ ਬ੍ਰਹਮ ਦੀਆਂ ਗੱਲਾਂ ਸੁਣਦੇ ਆ, ਉੱਥੇ ਉਹਦੀਆਂ ਕਥਾ ਕਹਾਣੀਆਂ, ਕਥਾ ਕੀਰਤਨ ਆਨੰਦ ਮੰਗਲ ਦੁਨ ਪੂਰੇ ਰਹੀ ਦਿਨ ਔਰ ਰਾਤ, ਕਥਾ ਕੀਰਤਨ ਉਹਦੀ ਕਥਾ ਕਰਦੇ ਰਹਿੰਦੇ ਨੇ, ਪਾਰ ਬ੍ਰਹਮ ਦੀ ਕਥਾ ਉਹਦੇ ਗੁਣ ਗਾਉਂਦੇ ਰਹਿੰਦੇ ਨੇ। ਆਨੰਦ ਮੰਗਲ, ਆਨੰਦ ਨਾਲ ਬੜਾ ਉੱਥੇ ਮੰਗਲ ਦੇ ਖੁਸ਼ੀਆਂ ਚ ਧੁਨ ਪੂਰੇ, ਧੁਨ ਪੂਰੇ ਹੋਏ ਨਾ ਵੀ ਉਹਦੇ ਕੋਈ ਕਸਰ ਨਹੀਂ ਛੱਡਦੇ, ਕਿਉਂ ਉਹ ਸਾਰੀ ਚੀਜ਼ ਲੌਜੀਕਲੀ ਕਰਦੇ ਨੇ। ਰਹੀ ਦਿਨ ਔਰ ਰਾਤ, ਦਿਨ ਹੈਗਾ ਦਿਨੇ ਔਰ ਰਾਤ, ਦਿਨ ਰਾਤ ਉਹਦੀ ਕਥਾ ਹੀ ਕਰਦੇ ਨੇ ਪਾਰ ਬ੍ਰਹਮ ਦੀ। ਰਹਾਓ ਕਰ ਕਿਰਪਾ ਆਪਣੇ ਪ੍ਰਭ ਕੀ ਨੇ, ਉਹੀ ਹੈਗਾ ਜਿਹਦੇ ਦੇ ਪ੍ਰਭ ਦੀ ਕਿਰਪਾ ਹੋਵੇ, ਗ੍ਰੇਸ, ਉਹ ਫਿਰ ਤੁਹਾਨੂੰ ਆਪਣਾ ਬਣਾ ਲੈਂਦਾ ਹੈਗਾ। ਪ੍ਰਭ ਕੀ ਨੇ ਨਾਮ ਆਪਣੇ ਕੀ ਨੀ ਦਾਸ ਆਪਣੇ ਕਰਕੇ ਆਪਣਾ ਬਣਾ ਕੇ ਫਿਰ ਉਹ ਨਾਮ ਦਿੰਦਾ ਤੁਹਾਨੂੰ। ਜੇ ਤੁਸੀਂ ਉਹਦੇ ਕਾਬਲ ਨਹੀਂ ਹੈਗੇ ਆ, ਆਹ ਹਰਿਮੰਦਰ ਹੈਗਾ, ਹਰਿਮੰਦਰ ਸਾਫ਼ ਹੋਏਗਾ ਅਤੇ ਇਹਦੇ ਅੰਦਰ ਹਰ ਆ ਕੇ ਵਸੇਗਾ, ਹਰ ਵਸੇਗਾ, ਉਹ ਤੁਹਾਨੂੰ ਦੱਸੇਗਾ, ਪਾਰ ਬ੍ਰਹਮ ਦੀਆਂ ਸਿਫਤਾਂ ਦੱਸੇਗਾ। ਜੇ ਹੈਗਾ ਤੁਸੀਂ ਬੇਈਮਾਨੀ ਕਰਦੇ ਆ, ਰਿਸ਼ਵਤ ਲੈਂਦੇ ਆ, ਲੋਕਾਂ ਨੂੰ ਲੁੱਟਦੇ ਆ, ਤਦ ਸ਼ੈਤਾਨ ਅੰਦਰ ਹੈਗਾ ਅਤੇ ਹਰ ਬਾਹਰ ਹੈਗਾ, ਅਤੇ ਉਹ ਜਿਹੜੇ ਸ਼ੈਤਾਨ ਅੰਦਰ ਹੁੰਦਾ ਉਹ ਫਿਰ ਹਰ ਦੀਆਂ ਉਹ ਨਹੀਂ ਚਾਹੁੰਦੇ ਤਰੀਫਾਂ, ਅਤੇ ਇਸ ਕਰਕੇ ਉਹਦੀਆਂ ਤਰੀਫਾਂ ਕਰਨੀਆਂ, ਪਹਿਲਾਂ ਆਹ ਜਿਹੜਾ ਘਰ ਹੈਗਾ ਇਹਨੂੰ ਸਾਫ਼ ਕਰੋ, ਹਿਪੋਕ੍ਰੇਸੀ ਨਹੀਂ ਉੱਥੇ ਚਾਹੁੰਦੀ। ਕਰ ਕਿਰਪਾ ਆਪਣੇ ਪ੍ਰਭ ਕੀ ਨੇ, ਨਾਮ ਆਪਣੇ ਕੀ ਨੀ ਦਾਸ, ਉਹ ਫਿਰ ਨਾਮ ਦਿੰਦਾ ਹੈਗਾ ਤੁਹਾਨੂੰ। ਆਠ ਪਹਿਰ ਗੁਣ ਗਾਵਤ ਪ੍ਰਭ ਕੇ, ਕਾਮ ਕ੍ਰੋਧ ਇਸ ਟਨ ਤੇ ਜਾਤ, ਅੱਠ ਪੈਰ ਉਹਦੇ ਤੁਸੀਂ ਗੁਣ ਗਾਓ, ਆ ਜਿਹੜੇ ਕਾਮ ਅਤੇ ਕ੍ਰੋਧ ਹੈਗੇ ਨੇ ਇਹ ਜਾਂਦੇ ਰਹਿੰਦੇ ਨੇ, ਉਹਦੀ ਸਿਫਤਾ ਕਰਕੇ ਤਨ ਤਨ ਵਿੱਚ ਚਲੇ ਜਾਂਦੇ, ਤਨ ਰਿਲੇਟਿਡ ਹੈਗੇ ਦੋਨੇ। ਤ੍ਰਿਪਤ ਅਗਾਈ ਪੇਖ ਪ੍ਰਭ ਦਰਸ਼ਨ, ਤ੍ਰਿਪਤ ਮੈਂ ਰੱਜ ਜਾਂਦਾ ਆਦਮੀ, ਕੋਈ ਉਹਦੇ 'ਚ ਕਸਰ ਨਹੀਂ ਛੱਡਦੇ। ਪੇਖ ਇਹ ਜਿਹੜਾ ਪ੍ਰਭ ਹੈਗਾ ਦੇਖੀ ਦਾ ਨਹੀਂ ਹੈਗਾ, ਪੇਖੀ ਦਾ ਹੈਗਾ ਬਾਣੀ, ਬਾਣੀ ਰਾਹੀਂ ਹਿਜ਼ ਵਰਡ ਓਰਲ ਟੋਰਾ, ਜਾਂ ਕਹਿੰਦੇ ਇਹਨੂੰ ਲੋਗੋ, ਲੋਜੀਕਲ ਰੀਜ਼ਨਿੰਗ ਕਰਕੇ ਤੁਸੀਂ ਲੋਗੋ ਹਾਸਿਲ ਕਰਦੇ ਆ। ਕਰ ਚੇਪਾ ਆਪਣੇ ਕੀਨੇ ਨਾਮ ਆਪਣੇ ਕੀਨੀ ਦਾਸ, ਆਠ ਪੈਰ ਆਠ ਪਹਿਰ ਗੁਣ ਗਾਵਤ ਪ੍ਰਭ ਕੇ, ਕਾਮ ਕ੍ਰੋਧ ਇਸ ਸਨ ਤੇ ਜਾਤ, ਇਸ ਸਨ ਚ ਜਾਂਦਾ ਰਹਿੰਦਾ ਹੈਗਾ। ਤ੍ਰਿਪਤ ਅਗਾਏ ਪੇਖ ਪ੍ਰਭ ਦਰਸ਼ਨ, ਉਹਦੇ ਨਾਲ ਰੱਜ ਜਾਂਦਾ, ਉਹਦੇ ਦਰਸ਼ਨ ਕਰਕੇ, ਦਰਸ਼ਨ ਉਹਦੇ ਹੈਗੇ ਨੇ ਬਾਣੀ ਨਾਲ, ਉਹਨੂੰ ਕਹਿੰਦੇ ਨੇ ਆਪਣੇ ਸ਼ਬਦ ਮਿਲਾਵਾ ਹੋਵੇ, ਸ਼ਬਦ ਨਾਲ ਉਹਦੇ ਨਾਲ ਮਿਲਾਵਾ ਹੁੰਦਾ ਹੈਗਾ। ਅੰਮ੍ਰਿਤ ਹਰ ਰਸ ਭੋਜਨ ਖਾਸ, ਅੰਮ੍ਰਿਤ ਜਿਹੜਾ ਉਹ ਤੁਹਾਨੂੰ ਜਿਹੜਾ ਹੈਗਾ ਸਦਾ ਤੁਹਾਨੂੰ ਜੀਂਦਾ ਰੱਖਦਾ, ਸਾਲਵੇਸ਼ਨ ਵਾਲਾ, ਮੁਕਤੀ ਵਾਲਾ ਅੰਮ੍ਰਿਤ, ਤੁਸੀਂ ਉਹਦਾ ਰਸ ਲੈ ਕੇ ਭੋਜਨ ਖਾਂਦੇ ਆ ਤੁਸੀਂ, ਇਹ ਭੋਜਨ ਦਿਲ ਲਈ ਹੈਗਾ। ਚਰਨ ਸ਼ਰਨ ਨਾਨਕ ਪ੍ਰਭ ਤੇਰੀ, ਕਰ ਕਿਰਪਾ ਸੰਤ ਸੰਗ ਮਿਲਾਤ, ਪਿੰਡ ਵਿੱਚ ਚਰਨ ਸ਼ਰਨ ਤੇਰੀ ਚਰਨ ਵਿੱਚ ਤੁਸੀਂ ਪਏ ਹੋਏ ਆ, ਨਾਨਕ ਕਹਿੰਦੇ ਪ੍ਰਭ ਤੇਰੀ, ਪ੍ਰਭ ਪਾਰ ਬ੍ਰਹਮ ਤੇਰੀ ਪੈਰਾਂ ਤੇ ਪਏ ਹੀ ਹੈ,
ਤੇਰੀ ਕਰ ਕਿਰਪਾ ਸਾਨੂੰ, ਕਿਰਪਾ ਕਰ ਤੇਰੇ ਤੋਂ ਜੇ ਕਿਰਪਾ ਹੋ ਗਈ ਤਾਂ ਤੁਹਾਨੂੰ ਸੰਤ ਸੰਗ ਮਿਲੇਗੀ, ਨਹੀਂ ਤਾਂ ਤੁਸੀਂ ਕਸੰਤਾਂ ਦੇ ਚਾਰ ਪਾਸੇ ਚ ਉੱਥੇ ਫਸ ਜਾਓ। ਕਸੰਤ ਦੇ ਸੰਤ ਚ ਕੀ ਫਰਕ ਹੈਗਾ, ਜਿਹੜਾ ਸੰਤ ਹੈਗਾ ਉਹ ਮਾਇਆ ਤੋਂ ਰਹਿਤ ਹੈਗਾ, ਉਹ ਮਾਇਆ ਨਹੀਂ ਪਹੁੰਚੇ ਪਾਉਂਦਾ ਜਿਹੜੇ ਨਿਰਮਲ ਸੰਤ ਸੀਗੇ। ਜਿਹੜਾ ਕਸੰਤ ਹੈਗਾ ਉਹ ਮਾਇਆ ਚ ਰੰਜਿਆ ਰਹਿੰਦਾ ਹੈਗਾ, ਉਹਨੂੰ ਮਾਇਆ ਚਾਹੀਦੀ ਹੈ। ਤੇ ਇਸ ਕਰਕੇ ਜੇ ਪਛਾਣ ਕਰਨੀ ਹੈ ਵੀ ਇਹ ਸੰਤ ਹੈਗਾ ਕਿ ਕਸੰਤ ਹੈਗਾ, ਕਸੰਤ ਹੈਗਾ ਜਿਹੜਾ ਉਹ ਸ਼ੈਤਾਨ ਹੈਗਾ। ਸੰਤ ਦੇ ਕਸੰਤ ਜੇ ਤੁਸੀਂ ਕਰਨੀ ਹੋ ਨਾ ਪਛਾਣ, ਉਹਨੂੰ 100 ਰੁਪਈਆ ਦੇ ਦਿਓ। 100 ਰੁਪਈਆ ਜੇ ਉਹਨੇ ਬੋਝੇ ਚ ਪਾ ਲਿਆ ਤਦ ਉਹ ਕਸੰਤ ਹੈਗਾ, ਤੇ ਉਹਨੇ ਇਨਕਾਰ ਕਰ ਦਿੱਤਾ ਵੀ ਮੈਂ ਨਹੀਂ ਲੈਣਾ ਉਹ ਸੰਤ ਹੈਗਾ, ਉਹ ਤੁਹਾਨੂੰ ਸ਼੍ਰੀਫਾਂ ਦੱਸੂਗਾ ਪਾਰ ਬ੍ਰਹਮ ਦੀਆਂ। ਜਿਹਨੇ ਪੈਸਾ ਲੈ ਲਿਆ ਉਹ ਤੁਹਾਡੀਆਂ ਸਿਫਤਾਂ ਕਰੇਗਾ, ਪਾਰ ਬ੍ਰਹਮ ਦੀਆਂ ਸਿਫਤਾਂ ਨਹੀਂ ਤੁਹਾਡੀਆਂ ਕਰੇਗਾ, ਸਿਫਤਾਂ ਵੀ ਹੋਰ ਲਿਆ ਪੈਸਾ ਅਤੇ ਅੱਗੇ ਤੁਹਾਡੀ ਮਰਜ਼ੀ। ਇਹ ਹੈਗਾ ਇਸ ਸਲੋਕ ਦਾ ਮਤਲਬ।